और दूसरी गल है भाई फराज साहब, पहली वीडियो तो लाया गए थे, आज की वीडियो तक भी ऐलान है कि साडे किसे जानवर नूं डक्का नहीं लगा हुंदा। जी जी, शामी अपने टाइम दे नाल चवाई हुंदी है और सुबह अपने टाइम दे चवाई हुंदी है। माशाल्लाह जी, चेक करो जी, पहला सुआ सुई है, तीसरा दिन है राणा साहब, तीसरा दिन सुई नूं। माशाल्लाह जी, चेक करो जी। अस्सलाम वालेकुम सजनों ते बेलियो, अज दिन है जी सोमवार दा, ते एक दफा फिर राणा सफियान साहब दे डेरे ते मौजूद हाँ। तो माशाल्लाह राणा साहब छा गए ने एक दफा फिर दोस्तों वास्ते, टॉप क्वालिटी दियाँ दो झोटियाँ लैके आए ने। तो माशाल्लाह जी, राणा साहब की यह हुबी है कि जानवर चाहे थोड़े होन लेकिन जानवर सोने लैके आते ने, अपनी पूरी तसली ते मेहनत करके दोस्तों वास्ते कीमती हीरे तलाश करके लैके आते ने। तो माशाल्लाह जी दोस्त, वीडियो तो पहले भी जड़ा ना जानवरों की खरीदारी कर लेंगे ने। राणा साहब आओ जी सामने। अस्सलाम वालेकुम जी। वालेकुम सलाम भाई फराज साहब, की हाल है? ठीक हो? अल्लाह का शुक्र। राणा साहब तुम सुनाओ, ठीक हो? सब खैरियत है अल्हम्दुलिल्लाह, अल्लाह का बड़ा करम जी, दुआवां शुक्र है मालिक साहब का। माशाल्लाह जी, जनाब के नाम तो सारे दोस्त वाकफ हो गए ने, अपने इलाके का एक दफा फिर तारफ करवा दियो भाई फराज साहब। नाम राणा सफियान जी, पिंड साने वाली है, तहसील डस्का है, जिला सियालकोट है, सियालकोट तो 7 किलोमीटर है, डस्क्यों 8 है। ठीक है जी भाई। माशाल्लाह किन्ने जानवर सेल किए ने, आज किन्ने शामिल करने? टोटल जानवर 4 आए हैं जी, 2 झोटियां सेल हो गई जी। एक भाई तैमूर साहब ने रावल पिंड 2 झोटी लै गए जी, एक झोटी चविंडे गई जी। ठीक है, पिछली वीडियो वाले बच्चे हैं, 2 झोटियां पहला सेल हो गई, एक बच्चा गया जी लद्दड़, एक बच्चा इतने बजा भाई उन्हें पैसे भेज छड़े ने पिंडी भेजना। जिंदाबाद, माशाल्लाह अच्छा आ गई हो। मोहब्बत है कि देखो बच्चे पीछे भी बड़े सारे ने, बड़ी दूर 2-250 किलोमीटर सफर है, लेकिन उन्हें मोहब्बत है, साडे नाल प्यार करते हैं, उन्हें बच्चा लिया यकम तो बाद उन्हें लेके जाना इंशाल्लाह। राणा साहब एक ही गल करा ना, माशाल्लाह पहली वीडियो तो लैके हूं तक जड़ा ना लाजवाब काम है, एनजी मेहनत करनी है ते एनजी जड़ा ना सोना काम करना है भाई फराज साहब। भरावां ने वादा किया इंशाल्लाह, अल्लाह दे फजल नाल अपनी गल ते कायम ते दायम रहवांगे। जिंदाबाद, अल्लाह दे फजल। शुरू करिए जी इंशाल्लाह। लो जी दोस्तों, चेक करो जी, माशाल्लाह वेखनी है राणा साहब की मेहनत, ते कमेंट करके अपनी राय दा इजहार लाजमी करना। माशाल्लाह जी, चेक करो जी दोस्तों, झोटी नंबर 1, झोटी पहला ने ते अज तीसरा दिहाड़ा सुई नु, ते पहला सुआ सुई है माशाल्लाह जी, सोना थन लगा। लो जी दोस्तों, चेक करो हाँ जरा, ए चेक करो जी माशाल्लाह। और दूसरी गल है भाई फराज साहब, पहली वीडियो तो लाया गए थे, आज की वीडियो तक भी ऐलान है कि साडे किसे जानवर नूं डक्का नहीं लगा हुंदा। जी जी, शामी अपने टाइम दे नाल चवाई हुंदी है और सुबह अपने टाइम दे चवाई हुंदी है। माशाल्लाह जी, चेक करो जी, पहला सुआ सुई है, तीसरा दिन है राणा साहब, अज तीसरा दिन सुई नूं। माशाल्लाह जी, चेक करो जी पिछली जोड़ी 6 किलो तो ज्यादा बोला इस टाइम छोटी को, एक दिन का, एक दिन का ठीक। बच्चे बच्चे 2 थान अगले बुला के, ठीक है ठीक है, झूठ बोलिए 10 किलो दस दिए, 12 दस दिए, तो फायदा कौन है? जिंदाबाद जिंदाबाद। जानवर मालक दी जात ने सेल करने ने। जी जी ठीक है, खिला रहे भाई इतने, ते पिछे जा की है? पिछे कटिए भाई फराज साहब, कटिए माशाल्लाह जी। प्यारे भाई अगे करे जरा छोटी नु, दोस्तों नु कटी भी चेक करा लिए। लो जी दोस्तों, चेक करो नाड़ू नाल तीसरा दिहाड़ा, ए चेक करो जी माशाल्लाह, कटी भी वेख लिया, दिहाड़ी भी दस सकने हैं, लेकिन जिन्ने दिन हो राणा साहब दा चेहरा इस साइड ते करे दस नहीं होई ने। लो जी दोस्तों, ए चेक करो जी माशाल्लाह, नाड़ू चेक कर लो ये, ठीक है देखो जी, ए तारे सामने ठीक है, छोटी दिन पेहन तोड़ी यार टोरियो प्यारे भाई। अच्छा राणा साहब, झोटी पहला सुआ सुई तो मुंह च किन्ने दंद है भाई फराज साहब? मुंह दोंदी है, चोक दा एक दंद ही कढ़िया सो, एक दंद ले कढ़िया जी, ए चेक करो जी माशाल्लाह। राणा साहब दी मेहनत वेखो जी दोस्तों वास्ते, जू च जाके आए नहीं के मंडी च, इस गल दी मैं भी गारंटी देने नूं तैयार हां, साबित करेगा हां किसे मंडी चो लिया है, अहीं जानवर अपना फ्री दे देंगे सर जी। ओ मैं कह रहा कि इस गल दी गारंटी देने नूं मैं भी तैयार हां जी, कि राणा साहब जू च जाके उत्थे 2-4 दिन ला के फिर जानवर तलाश करके लैके आते ने, ते अगर ये ओही काम करना होए ना तो एक दिन च 10 भी आई जांदे भाई फराज साहब। जिन्हें मर्जी लाए कि सुबह बेच शामी मंडियां गड्डी भर लिया जी जी, लेकिन अल्हम्दुलिल्लाह असा जानवर थोड़े लैके आने होंगे ने, लेकिन क्वालिटी वाइज लैके आने। जिंदाबाद, झोटी आप चेक करो। ए प्यारे भाई जरा चेक कराओ दंद भी दोस्तों, चेक कराओ। लो जी दोस्तों, चेक करो। अच्छा चेक कर लो, चेक कर लो जी, ठीक है। देखो इधर दंद कढ़िया, इधर लाइए
ਤੋੜਨ ਡਈ ਹੈ ਠੀਕ ਹੈ ਠੀਕ ਹੈ ਠੀਕ ਹੈ ਜਿਹੜੀ ਚੀਜ਼ ਆਵੇ ਅੱਲਾ ਦੇ ਫਜ਼ਲ ਨਾਲ ਉਹ ਦੱਸਾਂਗੇ ਇਹ ਨਹੀਂ ਕਰਨਾ ਕਿ ਹੋਵੇ ਛਿੱਕੀ ਤਾਂ ਅੱਖਾਂ ਤੇ ਦੋਂਦੀ ਹੈ ਜੀ ਜੀ ਮਾਸ਼ਾਅੱਲਾ ਜੀ ਉਹ ਤਾਂ ਲਬਾਸ ਹੀ ਦੱਸਦਾ ਪਿਆ ਜੀ ਪਹਿਲਾ ਸੂਆ ਸੂਈ ਹੈ ਤੇ ਸੋਹਣਾ ਕੱਦ ਲੱਗਿਆ ਮਾਸ਼ਾਅੱਲਾ ਜੀ ਝੋਟੀ ਨੂੰ ਤੇ ਪਿੱਛੇ ਵੀ ਇਹ ਕੱਟੀ ਹੈ ਜੀ ਠੀਕ ਹੈ ਪਿਆਰੇ ਭਾਈ ਲੈ ਕੇ ਚੱਲੋ ਜੀ ਮਾਸ਼ਾਅੱਲਾ ਇਹ ਹੈਵੀ ਹੁਸਨ ਵਾਲੀ ਚੀਜ਼ ਹੈ ਪਹਿਲਾ ਸੂਆ ਸੂਈ ਹੈ 3 ਦਿਨ ਹੋ ਗਏ ਨੇ ਜੀ ਮਾਸ਼ਾਅੱਲਾ ਜੀ ਲੋ ਜੀ ਹਾਈਟ ਮਾਸ਼ਾਅੱਲਾ ਚੈੱਕ ਕਰੋ ਤੇ ਬਿਲਕੁਲ ਜੀ ਕੱਦ ਸੋਹਣਾ ਲੱਗਿਆ ਪਿਓਰ ਦਰਿਆ ਦੀ ਤੇ ਪਿਓ ਉਕਾੜੇ ਦੀ ਝੋਟੀ ਹੈ ਮਾਸ਼ਾਅੱਲਾ ਠੀਕ ਹੈ ਲੋ ਜੀ ਦੋਸਤੋ ਜ਼ਰਾ ਥਣ ਵੀ ਚੈੱਕ ਕਰ ਲਓ ਮਿਰਨਾ ਚੈੱਕ ਕਰ ਲਓ ਤੇ ਬਾਕੀ ਇਨਸ਼ਾਅੱਲਾ ਰਾਣਾ ਸਾਹਿਬ ਬਾਹੂ ਜੀ ਸਾਹਮਣੇ ਜਿੰਦ ਦੋਸਤ ਅੱਗੇ ਇੰਤਜ਼ਾਰ ਕਰਦੇ ਇਹਨਾਂ ਤੇ ਵੀਡੀਓ ਤੋਂ ਪਹਿਲੇ ਖਰੀਦਦਾਰੀ ਕਰ ਲੈਂਦੇ ਨੇ ਇਹਦਾ ਵੀ ਰੇਟ ਲਾਣਾ ਪਿਆਰ ਮੁਹੱਬਤ ਵਾਲਾ ਭਾਈ ਫਰਾਜ਼ ਸਾਹਿਬ ਝੋਟੀ ਦਾ ਮੁੱਲ ਸਨਾਪ ਨੂੰ ਇਹ ਝੋਟੀ ਨੇ ਵੇਖ ਕੇ ਕੜੀਏ ਤੇ 3.5 ਲੱਖ ਰੁਪਈਆ ਠੀਕ ਹੈ ਔਰ ਫਾਈਨਲ ਫਾਈਨਲ ਝੋਟੀ ਦੇਣੀ ਹੈ ਜਿਹੜੀ 2,85,000 ਝੋਟੀ ਦੇ ਦਿਆਂਗੇ 2,85,000 2,85,000 ਦੀ ਠੀਕ ਹੈ ਇਨਸ਼ਾਅੱਲਾ ਜੀ ਕਿਰਾਏ ਦਾ ਪਿਆਰ ਹਮ ਜ਼ਰੂਰ ਕਰਾਂਗੇ ਠੀਕ ਹੈ ਜੀ ਬਹੁਤ ਜ਼ਿਆਦਾ ਨਹੀਂ ਜੀ ਜੀ ਲੇਕਿਨ ਉਨੇ ਵੀ ਦਾ ਪਿਆਰ ਹਮ ਜ਼ਰੂਰ ਕਰਾਂਗੇ ਠੀਕ ਹੈ ਲੋ ਜੀ ਦੋਸਤੋ ਚੈੱਕ ਕਰੋ ਜਰਾ ਮਾਸ਼ਾਅੱਲਾ ਜੀ ਝੋਟੀ ਨੰਬਰ 2 ਤੇ ਜਸਾਮਤ ਦੀ ਵੇਖਿਓ ਜੀ ਜੀ ਭਾਈ ਫਰਾਜ਼ ਸਾਹਿਬ ਇਹ ਚੈੱਕ ਕਰੋ ਸਾਰੇ ਭਰਾ ਲਿਆਉਂਦੇ ਨੇ ਨਾ ਜੀ ਜੀ ਤੋ ਕਹਿੰਦੇ ਨੇ ਵੱਡੇ ਬੋਲ ਬੋਲਣ ਦੀ ਜ਼ਰੂਰਤ ਕੋਈ ਨਹੀਂ ਅੱਲਾਹ ਤਾਲਾ ਮਾਫ ਕਰੇ ਜੀ ਜੀ ਇਹ ਸਾਰੇ ਭਰਾਵਾਂ ਦੀ ਮੁਹੱਬਤ ਹੈ ਬਿਲਕੁਲ ਜੀ ਉਹਦੀ ਜ਼ਿਆਦਾ ਕਰਮ ਹੈ ਦੋਸਤਾਂ ਦੀ ਚਾਹਤ ਹੈ ਕਰੋ ਭਾਈ ਫਰਾਜ਼ ਸਾਹਿਬ ਮਾਸ਼ਾਅੱਲਾ ਜੀ ਲੋ ਜੀ ਦੋਸਤੋ ਸਿਹਤ ਵੀ ਵੇਖੋ ਜੀ ਝੋਟੀ ਦੀ ਲਾਮ ਕਦਬ ਚੈੱਕ ਕਰੋ ਪਿਆਰੇ ਭਾਈ ਇੱਥੇ ਖਲੇ ਹੋ ਜਰਾ ਸਾਹਮਣੇ ਲੋ ਜੀ ਦੋਸਤੋ ਚੈੱਕ ਕਰੋ ਜੀ ਕੈਮਰੇ 'ਚ ਮੁਕੰਮਲ ਨਜ਼ਰ ਆ ਰਹੀ ਹੈ ਇਹ ਚੈੱਕ ਕਰੋ ਇਹ ਚੈੱਕ ਕਰੋ ਜੀ ਮੈਂ ਫੁੱਲ ਪਿੱਛੇ ਹੋ ਕੇ ਮੁਕੰਮਲ ਤਸੱਲੀ ਕਰਾਨਾ ਕਿ ਦੋਸਤਾਂ ਨੂੰ ਅੰਦਾਜ਼ਾ ਹੋਈਏ ਜੀ ਜਿਹੜਾ ਜਾਨਵਰ ਹੈ ਉਹਦਾ ਕੱਦ ਬੁੱਤ ਕਿੱਡਾ ਹੈ ਇਹ ਚੈੱਕ ਕਰੋ ਮਾਸ਼ਾਅੱਲਾ ਸਾਹਿਬ ਜ਼ੂਮ ਕਰਕੇ ਦਿਖਾਉਣ ਦੀ ਜ਼ਰੂਰਤ ਹੀ ਕੋਈ ਨਹੀਂ ਇਸ ਚੀਜ਼ ਨੂੰ ਮਾਸ਼ਾਅੱਲਾ ਹੁਣ ਜੀ ਬੜੀ ਪਿਆਰੀ ਜੀ ਬਿਲਕੁਲ ਜੀ ਆ ਲਓ ਜੀ ਦੋਸਤੋ ਹੁਣ ਜ਼ਰਾ ਲਿਬਾਸ ਚੈੱਕ ਕਰ ਲਿਓ ਮਾਸ਼ਾਅੱਲਾ ਚੈੱਕ ਕਰੋ ਜੀ ਇਸ ਗੱਲ ਦਾ ਧਿਆਨ ਵੇਲਾ ਮੈਂ ਤੇ ਮੇਰੇ ਦੋਸਤ ਵੀ ਬਾਖੂਬੀ ਜਾਣਦੇ ਨੇ ਸ਼ਾਮੀ ਝੋਟੀਆਂ ਚੋਨੇ ਆ ਜੀ ਜੀ ਸਵੇਰੇ ਵੀ ਆਪਣੇ ਟਾਈਮ ਤੇ ਚੁਆਈ ਕਰੀ ਦੀ ਹੈ ਤੇ ਅੱਜ ਦੂਸਰੀ ਗੱਲ ਹੈ ਕਿ ਇਹੀ ਵੀਡੀਓ ਜਿਹੜਾ ਹੈ ਨਾ ਇਹ 7 ਵਜੇ ਮੇਰੇ ਖਿਆਲ ਨਾਲ 7 ਹੋਣ ਹੋਏ ਜੀ ਪੂਰੇ 7 ਹੋਏ ਜੀ ਇਸ ਟਾਈਮ ਵੀਡੀਓ ਬੰਦੀ ਵੀ ਅੱਲਾ ਹੈ ਰੱਖੇ ਕੋਈ 12-1 ਵਜੇ ਤੱਕ ਇਨਸ਼ਾਅੱਲਾ ਅਪਲੋਡ ਹੋਈ ਇਹਦੀ ਤੇ ਇਹ ਸਵੇਰ ਦੇ 7 ਵਜੇ ਵੀਡੀਓ ਬੰਦੀ ਹੈ ਭਈ ਇਹ ਚੈੱਕ ਕਰੋ ਜੀ ਮਾਸ਼ਾਅੱਲਾ ਰਾਣਾ ਸਾਹਿਬ ਦਾ ਨਾਲ ਦੁੱਧਾ ਕਾਰੋਬਾਰ ਹੈ ਤੇ ਕੋਈ ਦੋਸਤ ਐ ਨਹੀਂ ਸਾਬਤ ਕਰ ਸਕਦਾ ਜੀ ਕਿ ਡੱਕਾ ਲੱਗਾ ਹੋਇਆ ਦਾ ਭਾਈ ਫਰਾਜ਼ ਸਾਹਿਬ ਜੇ ਡੱਕਾ ਲੱਗਾ ਤੇ ਫਿਰ ਝੋਟੀਆਂ ਇਤਨੀਆਂ ਖਰੋਤੀਆਂ ਹੁੰਦੀਆਂ ਬਿਲਕੁਲ ਜੀ ਆ ਚੈੱਕ ਕਰੋ ਜੀ ਮਾਸ਼ਾਅੱਲਾ ਤੁਹਾਨੂੰ ਪਤਾ ਹੀ ਹੋ ਪਈਆਂ ਵਿਚਾਰੀਆਂ ਤਰਲੇ ਲੈਂਦੀਆਂ ਨੇ ਚਲੋ ਝੋਟੀਆਂ ਖਲੋ ਵੀ ਜਾਣ ਜਿਹੜੇ ਜਾਣ ਨੇ ਉਹਨੇ ਬੜਾ ਰੋਲਾ ਪਾਇਆ ਹੁੰਦਾ ਉਹਨੇ ਬੜਾ ਰੋਲਾ ਪਾਇਆ ਹੁੰਦਾ ਐ ਭਾਈ ਜਾਨ ਇੱਕ ਦਫਾ ਫੇਰ ਚੱਕਰ ਲਵਾਓ ਛੋਟੀ ਜੀ ਭਾਈ ਫਰਾਜ਼ ਸਾਹਿਬ ਮਾਸ਼ਾਅੱਲਾ ਅੱਖ ਚੈੱਕ ਕਰਾਓ ਵੇਖੋ ਕਿ ਪਿਓਰ ਨੀਲੀ ਦੀ ਜਿਵੇਂ ਨੀਲੀ ਅੱਖ ਬਲਦੀ ਹੈ ਨਾ ਜੀ ਜੀ ਮਾਸ਼ਾਅੱਲਾ ਅੰਝੜੀ ਦੀ ਅੱਖ ਰਾਣਾ ਸਾਹਿਬ ਜੀ ਜੀ ਦੂਸਰਾ ਸੂਆ ਸੂਈ ਹੈ ਤੇ ਭਾਈ ਜੀ ਦੂਸਰਾ ਸੂਆ ਸੂਈ ਹੈ ਤੇ ਦਿਹਾੜੇ 10 ਤੋਂ 11 ਹੋ ਗਏ ਨਾ ਝੋਟੀ ਨੂੰ ਸੂਈ ਨੂੰ ਠੀਕ ਹੈ ਠੀਕ ਹੈ ਜੇ ਰਾਤ ਨਹੀਂ ਹੋ ਛੁੱਟੀ ਇਨਸ਼ਾਅੱਲਾ ਅੱਜ ਕੱਲ ਦੇ ਵਿੱਚ ਰਾਤ ਸੁਰਸ਼ਾ ਦੀ ਝੋਟੀ ਅੱਲਾ ਠੀਕ ਹੈ 10 ਤੋਂ 11 ਦਿਨ ਹੋ ਗਏ ਨੇ ਝੋਟੀ ਨੂੰ ਸੋਹਣਾ ਕੱਦ ਲੱਗਿਆ ਤੇ ਦੂਸਰਾ ਸੂਆ ਸੂਈ ਹੈ ਪਿਆਰੇ ਭਾਈ ਕਿੰਨਾ ਦੁੱਧ ਦੇ ਰਹੀ ਹੈ ਭਾਈ ਫਰਾਜ਼ ਸਾਹਿਬ ਝੋਟੀ ਕੋਲ ਮੁਕੰਮਲ ਝੋਟੀ ਚਾਹੀਏ ਨਾ ਇਸ ਟਾਈਮ 15 ਕਿਲੋਆਂ ਤੋਂ ਜ਼ਿਆਦਾ ਦੁੱਧ ਦੇ ਝੋਟੀ ਕੋਲ ਠੀਕ ਹੈ ਠੀਕ ਹੈ ਤੇ ਬੱਚੇ ਨੂੰ ਪਲਾ ਕੇ 13 ਕਿਲੋ ਦੀ ਗਰੰਟੀ ਦਿਆਂਗੇ ਅੱਜ ਠੀਕ ਹੈ ਇਨਸ਼ਾਅੱਲਾ ਦਿਨ ਬਦਨ ਅੱਲਾ ਦੇ ਫਜ਼ਲ ਨਾਲ ਝੋਟੀ ਬਿਹਤਰ ਹੋਣ ਡਈ ਹੈ ਜੀ ਜੀ ਕਿਸੇ ਚ ਵੀਡੀਓ ਚ ਮੈਂ ਇਹ ਨਹੀਂ ਗੱਲ ਆਖੀ ਕਿ ਮੈਂ ਝੋਟੀ 20 ਸਿਰ ਦੇਵੇ ਦੀ ਲੇਕਿਨ ਅੱਲਾ ਦੇ ਫਜ਼ਲ ਨਾਲ ਝੋਟੀ ਅੱਲਾ ਦੇ ਫਜ਼ਲ ਨਾਲ 20 ਸਿਰ ਟੱਚ ਜ਼ਰੂਰ ਕਰੇ ਇਨਸ਼ਾਅੱਲਾ ਜੀ ਹੁਣ ਬੱਚੇ ਨੂੰ ਪਲਾ ਕੇ 13 ਕਿਲੋ 13 14 ਕਿਲੋ ਇਸ ਟਾਈਮ ਚਵਾਈ ਹੈ ਹੁਣ ਚਵਾਈ ਕਰੀ ਹੁਣ 7 ਕਿਲੋ ਤੋਂ ਜ਼ਿਆਦਾ ਝੋਟੀ ਕੋ ਦੁੱਧ ਹੋਏਗਾ ਇਨਸ਼ਾਅੱਲਾ ਜੀ ਇਨਸ਼ਾਅੱਲਾ ਪਿੱਛੇ ਜਾ ਕੀ ਰਾਣਾ ਸਾਹਿਬ ਪਿੱਛੇ ਭਾਈ ਫਰਾਜ਼ ਸਾਹਿਬ ਇਹ ਕੱਟਾ ਜੇ ਕੱਟਾ ਦੋਸਤਾਂ ਨੂੰ ਵੀ ਚੈੱਕ ਕਰਨਾ ਹੈ ਮਾਸ਼ਾਅੱਲਾ ਜੀ ਇੱਕ ਢੱਡੀ ਵਾਲੀ ਝੋਟੀ ਹੈ ਦੂਸਰਾ ਸਵਾ ਸੂਈ ਹੈ ਇਹ ਚੈੱਕ ਕਰੋ ਜੀ ਪਿੱਛੇ ਜਾ ਇਹ ਕੱਟਾ ਠੀਕ ਹੈ ਆਓ ਬੋਸ ਸਾਹਮਣੇ ਝੋਟੀ ਨੰਬਰ 2 ਦਾ ਰੇਟ ਹੈ ਭਾਈ ਫਰਾਜ਼ ਸਾਹਿਬ ਜਿਵੇਂ ਦੀ ਝੋਟੀ ਮੁੱਲ ਪੈ ਤੁਸੀਂ ਲਾ ਲਓ ਝੋਟੀ ਦਾ ਮੁੱਲ ਤੇ ਭਰਾਵਾਂ ਦੇ ਸਾਹਮਣੇ ਭਰਾਵਾਂ ਦੇ ਕਿ ਆਪ ਹੀ ਕਹਿੰਦੇ ਕਿ ਮੁੱਲ ਵਾਕਈ ਕੋਈ ਜ਼ਿਆਦਾ ਬਣਾ ਸਰ ਜੀ ਜਿੰਨੀਆਂ ਵੀਡੀਓ ਬਣੀਆਂ ਨੇ ਦੋਸਤਾਂ ਨੇ ਪੂਰਾ ਸਮਝੋ ਕਿ ਇਹ ਦਿਲ ਹੋਸ਼ ਹੋਇਆ ਉਹਨਾਂ ਦਾ ਵੀ ਹੋਰ ਵੀ ਵੀਡੀਓ ਵੇਖਦੇ ਨੇ ਐ ਨਹੀਂ ਕਿ ਸਿਰਫ ਤੁਹਾਡੀ ਵੀਡੀਓ ਵੇਖਣੀ ਉਹਨਾਂ ਭਾਈ ਫਰਾਜ਼ ਸਾਹਿਬ ਵੀਡੀਓ 2,500 ਨਾਲ ਚੜਦੀਆਂ ਨੇ ਤੇ ਭਰਾ ਦੇਖਦੇ ਵੀ ਨੇ ਜੀ ਜੀ ਠੀਕ ਹੈ ਇਹ ਭਰਾਵਾਂ ਦੀ ਮੁਹੱਬਤ ਹੈ ਸ਼ੁਕਰਗੁਜ਼ਾਰਾਂ ਦਾ ਭਰਾਵਾਂ ਦਾ ਸਾਡਾ ਇੰਨਾ ਪਿਆਰ ਕਰਦੇ ਨੇ ਬਿਲਕੁਲ ਜੀ ਬਿਲਕੁਲ ਇੰਤਜ਼ਾਰ ਕਰਦੇ ਨੇ ਠੀਕ ਹੈ ਸਾਡੀ ਵੇਖੋ ਅਸੀਂ ਕੱਲਿਆਂ ਮਿਹਨਤ ਕਰੀਏ ਤੇ ਕੋਈ ਫਾਇਦਾ ਨਹੀਂ ਭਰਾਵਾਂ ਦੀ ਮੁਹੱਬਤ ਨਾਲ ਹੀ ਬਿਲਕੁਲ ਸਰ ਬਿਲਕੁਲ ਠੀਕ ਹੈ ਜੀ ਰਾਣਾ ਸਾਹਿਬ ਝੋਟੀ ਨੰਬਰ 2 ਦਾ ਰੇਟ ਭਾਈ ਫਰਾਜ਼ ਸਾਹਿਬ ਜਿਵੇਂ ਦੀ ਝੋਟੀ ਹੈ ਮੁੱਲ ਤੇ ਬੰਦੇ ਦਾ 4.5 ਲੱਖ ਰੁਪਏ ਜੀ ਜੀ ਠੀਕ ਹੈ ਲੇਕਿਨ ਆਹਾਂ ਨਾ 4.5 ਤੇ ਨਾ 3.5 ਦੀ ਲਾਣਾ ਜਿਹਨੇ ਮੇਰੇ ਭਾਈ ਨੂੰ ਪਸੰਦ 3,35,000 ਝੋਟੀ ਦੇ ਦੇਣੀ 3,35,000 ਦੀ ਠੀਕ ਹੈ ਇਹ ਚ 19 ਵੀ ਦਾ ਪਿਆਰ ਹੁੰਦਾ ਤੇ ਜੇ ਬਹੁਤ ਜ਼ਿਆਦਾ ਬਾਰਗੇਨਿੰਗ ਨਾ ਮੈਂ ਕਰਨਾ ਜੀ ਜੀ ਨਾ ਮੈਂ ਕਰਨੀ ਆਉਂਦੀ ਹੋਈ ਨਹੀਂ ਬਿਲਕੁਲ ਸਰ ਤੁਹਾਡੀ ਕੋਸ਼ਿਸ਼ ਹੈ ਜੀ ਸਾਡੇ ਜਦ ਮਨਾਸਬ ਨੇ ਇਸ ਜ਼ੇਨ ਨਾਲ ਕਾਲ ਕਰਨੀ ਭਰਾਵਾਂ ਨੇ ਕਿ ਯਾਰ 19 ਵੀ ਦਾ ਪਿਆਰ ਹੁੰਦਾ ਜ਼ਰੂਰ ਹੋਏਗਾ ਜੀ ਜੀ
ਸਲਾਮਤ ਰੱਖੇ ਇਜਾਜ਼ਤ ਲਈਏ ਜੀ ਰਾਣਾ ਸਾਹਿਬ ਬਹੁਤ ਸ਼ੁਕਰੀਆ ਜੀ ਇਜਾਜ਼ਤ ਚਾਹੁੰਦੇ ਹਾਂ ਅੱਲਾਹ ਹਾਫਿਜ਼।